ਜ਼ਿਆਦਾ ਕਲੱਚ ਚੈਨ ਬੋਲੀ ਜਾਂਦੀ ਹੈ, ਠੀਕ ਹੈ, ਕ੍ਰੈਂਕ ਦੇ ਵਾਇਰ ਨਾਲ ਜੋ ਆ ਜਾਂਦੀ ਹੈ ਇਧਰਲੇ ਪਾਸੇ ਖੋਲਦੇ ਆਪਾਂ, ਠੀਕ ਹੈ, ਟੈਂਪਰੇਟ ਖੋਲਦੇ ਹਾਂ ਅਤੇ ਮਤਲਬ ਕਿ ਸਾਰਾ ਇੰਜਨ ਹੀ ਖੋਲਣਾ, ਆਪਣੀ ਇੰਜਨ ਹੀ ਖੋਲਦੇ ਹਾਂ, ਬੈਗ ਵੀ ਚੇਂਜ ਕਰਾਂਗੇ, ਬਾਡੀ ਟਾਈਪ ਵੀ ਬਦਲਾਂਗੇ, ਕੇਮਾਂ ਵੀ ਚੈੱਕ ਕਰਦੇ ਹਾਂ, ਪਿਸਟਨ ਦਾ ਪਾਉਣੀ ਪਾਉਣਾ, ਕ੍ਰੈਂਕ ਦਾ ਰਾਡ ਵੀ ਚੈੱਕ ਕਰਦੇ ਹਾਂ ਅਤੇ ਲਾਉਂਦੇ ਆਪਾਂ ਇਹਨੂੰ ਇੰਜਨ ਨੂੰ ਸਾਰੇ ਨੂੰ ਥੱਲੇ। ਠੀਕ ਹੈ ਜੀ, ਪਿਸਟਨ ਫੀਜ ਵੱਜਿਆ ਪਿਆ, ਸੀਜ ਹੋ ਰਿਹਾ, ਇੱਧਰ ਵੀ ਦਿਖਾਵਾਂ, ਤਾਂ ਹੀ ਤਾਂ ਇਹ ਆਵਾਜ਼ ਆ ਰਹੀ ਹੈ ਜੀ, ਕੱਢ ਹੀ ਲੈਂਦਾ ਮੈਂ ਪਿੰਨ ਬਾਰੇ ਕੱਢ ਕੇ, ਦੇਖੋ ਬਾਰੇ ਇੱਧਰ ਹੋ ਜਾਏਗਾ, ਰਾਗੜ ਪਏਗੀ ਨਾ, ਰਾਗੜ ਪਏਗੀ, ਕੱਢਦਾ ਮੈਂ ਉਹਨੂੰ ਪਿਸਟਨ ਨੂੰ ਬਾਹਰ ਕੱਢਦਾ ਨਾ, ਪਿੰਨ ਦੀ ਆਵਾਜ਼ ਇਹਦੀ ਪਿੰਨ ਚੈੱਕ ਕਰਦੇ, ਢਿੱਲ ਕਿੰਨੀ ਕੁ ਕਰੰਕ ਚ ਸਾਈਡ ਪਲੇ ਦੇਖੀ ਮੇਰਾ ਤਾਂ ਬਾਹਲੀ ਜ਼ਿਆਦਾ ਆ, ਅਤੇ ਦੂਜੇ ਰੋਟੀ ਹਿੱਲੀ ਜਾਂਦੀ ਹੈ, ਆਹਾਂ ਟਾਹਾਂ ਨਹੀਂ ਕਿਵੇਂ ਹੈਗੀ ਹੈ, ਥੱਲੇ ਲਾ ਲਓ ਇੰਜਨ, ਕਲੱਚ ਬੈਲ ਕੱਢ ਲਓ, ਠੀਕ ਹੈ, ਕਵਾਇਲਾਂ ਖੋਲ੍ਹ ਲਓ, ਠੀਕ ਹੈ, ਠੀਕ ਹੈ ਜੀ, ਅਤੇ ਇੰਜਨ ਲਾ ਲਓ ਥੱਲੇ, ਭਾਲ ਦੇ ਜੀ,
15 ਸਾਲ ਬਾਅਦ ਖੁੱਲ੍ਹਿਆ 15ਵੇਂ ਸਾਲ ਲੱਗ ਗਿਆ 8 ਮਾਡਲ ਆ ਹੈ ਨਾ ਇਹ ਹਾਂ ਪਹਿਲੀ ਗੇਅਰ ਖੁੱਲ੍ਹੀ ਹੈ ਕਨੈਕਟ ਇਹਦੀ ਦੇਖ ਆਵਾਜ਼ ਹੁੰਦੀ ਹੋ ਕੇ ਪਤਾ ਲੱਗੂ ਇਹਨੂੰ ਬਾਡੀ ਟਾਇਰ ਟਾਂਚਾ ਦੀ ਟੋਏ ਥੱਲੇ ਬੜਾ ਠੋਸ ਨੇ ਇਹਦੇ ਸਪੈਂਡਲ ਐਡਜਸਟਮੈਂਟ ਵਾਲੇ ਲਾਵਾਂਗੇ ਇਹ ਠੀਕ ਹੈ ਠੀਕ ਹੈ ਜੀ ਅਤੇ ਨਾਲੇ ਵਾਇਰਿੰਗ ਬਾਜ ਕਰ ਰਹੇ ਇਹਨਾਂ ਦੇ ਵਾਇਰਿੰਗ ਅਤੇ ਕਰਾਇਆ ਪਿੰਨ ਬੈਸਟ ਹੋਣੀ ਅਤੇ ਆ ਪਿਆ ਨਾ ਇੱਧਰ ਹਾਂਜੀ ਇਹ ਹੈ ਜੀ ਬੁਲਟ ਦਾ ਇੰਜਣ 2008 ਮਾਡਲ ਦਾ ਸਟੈਂਡਰਡ ਦਾ ਇਹਦਾ ਆਪਣੀ ਸਫਾਈ ਦੇਖੋ ਕੰਮ ਦੀ ਅਤੇ ਸਮਾਨ ਆਪਣਾ ਸਾਰਾ ਆ ਗਿਆ ਕ੍ਰੈਂਕ ਦਾ ਕੰਮ ਆਪਣਾ ਹੋ ਕੇ ਆ ਗਿਆ ਸਾਰਾ ਬਿਲਕੁਲ ਓਕੇ ਸਲੀਪ ਪਿਸਟਨ ਗੋਡਸ ਦਾ ਪਾ ਦਾ ਆਪਾਂ ਨੇ 20 ਨੰਬਰ ਅਤੇ ਰਿੰਗਾਂ ਆਪਣੇ ਆ ਪਏ ਨੇ ਇੱਧਰ ਗੋਡਸ ਦੇ ਧੋਤਾ ਗਿਆ ਕੇਮਾਂ ਆ ਗਈਆਂ ਟੈਮ ਕਲੱਚ ਚੈਨ ਆ ਗਈ ਕਲੱਚ ਪਲੇਟਾਂ ਆ ਗਈਆਂ ਅਤੇ ਜੈਨਕਿਟ ਆਰ ਟੀ ਵੀ ਮੁਗਲਾਇਲ ਅਤੇ ਬੈਰਿੰਗ ਆਪਾਂ ਨੇ ਕ੍ਰੈਂਕ ਦੇ ਨਵੇਂ ਲਾਤੇ ਤਿੰਨੇ ਬਾਡੀ ਟਾਈਪ ਚੇਂਜ ਕਰਤੇ ਕਿ ਸਪੈਂਡਲ ਚੇਂਜ ਹੋ ਗਏ ਪਿਸਟਨ ਆ ਪਿਆ ਜੀ ਕੱਢਿਆ ਠੀਕ ਹੈ ਜੀ ਵੀਡੀਓ ਬਣਾਉਣ ਦਾ ਸਾਡਾ ਇਹ ਮਸਲਾ ਹੁੰਦਾ ਹੈਗਾ ਵੀ ਇੱਕ ਤਾਂ ਗਾਹਕ ਨੂੰ ਤਸੱਲੀ ਹੋ ਜਾਂਦੀ ਹੈ ਦੂਸਰਾ ਨੰਬਰ ਸਫਾਈ ਦੇਖੋ ਆਪਣੇ ਕੰਮ ਦੀ ਵੀ ਕਿਵੇਂ ਠੀਕ ਹੈ ਨਾ ਜੀ ਅਤੇ ਇਕੱਲੀ ਇਕੱਲੀ ਚੀਜ਼ ਪਾਉਂਦੇ ਦਿਖਾਉਂਦੇ ਹਾਂ ਜੋ ਜਿੰਨੀ ਵੀ ਆਈਟਮ ਵਿੱਚ ਪੈਂਦੀ ਆ ਉਨੀ ਪੁਰਾਣੇ ਨਾਗ ਆਪਾਂ ਬਾਹਰ ਕੱਢਦੇ ਹਾਂ ਅਗਲੇ ਨੂੰ ਪੇਸ਼ ਕਰਦੇ ਨੇ ਭਾਈ ਸਾਂਭੋ ਪਏ ਨੇ ਠੀਕ ਹੈ ਜੀ ਆ ਜਾਓ ਫਿਰ ਕਰੀਏ ਇੰਜਣ ਸ਼ੁਰੂ ਆਪਾਂ ਮਿਲਦੇ ਹਾਂ ਫਿਰ ਅੱਗੇ ਠੀਕ ਹੈ ਜੀ ਲੈਂਦੇ ਰੱਬ ਦਾ ਨਾਂ ਇਹ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਹਾਂ ਜੀ ਆ ਗਿਆ ਬਸ ਠੀਕ ਹੈ ਬੁਸ ਨੂੰ ਤੇਲ ਆਉਣਾ ਜ਼ਰੂਰੀ ਹੈ ਬਸ ਇੰਨੀ ਪਤਾ ਕਰ ਤੋਂ ਲਾਈਏ ਜਿਹੜਾ ਹੁਣ ਆਹ ਰਾਡ 'ਚ ਤੇਲ ਆ ਪਾਇਆ ਆਪਾਂ ਨੇ ਮਗਲਾਏ ਲਾ ਗਿਆ ਇੱਧਰ ਹਾਂ ਜੀ ਠੀਕ ਹੈ ਇਹ ਹੁਣ ਐਂ ਕਰਕੇ ਕ੍ਰੈਂਕ ਪਾਵਾਂਗੇ ਥੱਲੇ ਤੇਲ ਨਹੀਂ ਜਾਂਦੀ ਬਸ
ਦਿੱਤਾ ਸਪੈਂਸਰ ਨੇ ਮੈਨੂੰ ਵਿਚਾਰੇ ਕੱਟ ਲਾਉਣ ਦੀ ਤਾਂ ਕੋਈ ਲੋੜ ਵੀ ਨਹੀਂ, ਆਪਾਂ ਚੈੱਕ ਹੀ ਕਰਨਾ। ਕਰੈਂਕ ਕਦੇ ਵੀ ਬਿੰਦਰ ਇਹਨੂੰ ਫਿੱਟ ਕਰਕੇ ਨਾ ਇਹ ਸਪੈਸਰ ਲਾ ਕੇ ਗਰਾਰੀ ਲਾ ਕੇ ਵਿਚਾਲਲਾ ਸਪੈਸਰ ਲਾ ਕੇ ਮੈਗਨੈਟ ਲਾ ਕੇ 24 ਦਾ 13 ਨਟ ਕੱਸ ਕੇ ਵੇਖ ਲਿਆ ਕਰ, ਪਤਾ ਕਾਹਦੇ ਵਾਸਤੇ। 26 ਦਾ ਨਟ ਕੱਸ ਕੇ ਵੇਖ ਲਿਆ ਕਰ, ਪਤਾ ਕਾਹਦੇ ਵਾਸਤੇ। 24-26 ਦਾ ਪਾਨਾ ਲੈ ਕੇ ਪਤਾ ਕਾਹਤੋਂ ਦੱਸੋ ਜੀ। ਜਦੋਂ ਹੁਣ ਤਾਂ ਇਹ ਟਾਈਟ ਕਰ ਲਿਆ ਨਟ, ਠੀਕ ਹੈ। ਇੱਥੇ ਹੁਣ ਤੇਰਾ ਫੁੱਲ ਟਾਈਟ, ਪੂਰਾ ਟਾਈਟ ਕਰਨਾ ਆਪਾਂ ਨੇ, ਫੁੱਲ ਜਿੰਨਾ ਵੀ ਹੁੰਦਾ ਹੁੰਦਾ ਕਲੱਚ ਦਾ। ਮੈਂ ਫੋਨ ਸੁਣਨਾ ਫਿਰ ਡੈਡੀ ਆ, ਪਤਾ ਕਰ ਤੂੰ ਫੁੱਲ ਟਾਈਟ ਕਰਦੇ ਆਪਾਂ। ਕੀ ਕਹਿੰਦਾ ਦੀ ਤੂੰ, ਤੂੰ ਬੋਲ ਪਹਿਲਾਂ। ਮੈਂ ਹੈਗਾ ਦੀ ਆ ਰਹੀ ਆ ਇੱਕ, ਇਹ 84 ਦੇ ਵਿੱਚ ਧਰ ਕੇ ਪਊ ਇਹ ਕਾਬਲਾ ਵੀ, ਆਹ ਪਿੰਨੇ ਇਹ ਪੱਤੀਆਂ ਵਾਲੇ ਜਿਹਦੇ ਵਿੱਚ ਫੀਟਿੰਗ ਕਰਾਂਗੇ 84 ਦੇ, ਠੀਕ ਹੈ। ਇਹ ਪਤਾ ਕਾਹਤੋਂ ਆਹ ਮੈਂ ਨਟ ਐਡ ਕੀਤਾ, ਨਹੀਂ ਫਿਰ ਇਹ ਕਰੈਂਕ ਟਾਈਟ ਹੋ ਜਾਂਦੀ ਹੈ। ਹੁਣ ਦੇਖ ਆਪਾਂ ਨੇ ਹਲੇ ਇੱਧਰ ਕੀਮਾਂ ਪਾਈਆਂ ਨੇਗੀਆਂ, ਠੀਕ ਹੈ। ਕਦੀ ਕਰੈਂਕ ਫਿੱਟ ਕੀਤੇ ਵਾਇਰਿੰਗ ਲਾ ਕੇ, ਇਹਦੇ ਨਾਲ ਨਟ ਟਾਈਟ ਕਰਨ ਦਾ ਵਜ੍ਹਾ ਇਹ ਹੁੰਦੀ ਹੈ, ਇਹਨੂੰ ਕਰੈਂਕ ਨੂੰ ਨਾ ਇਹ ਹੱਥ ਪਾ ਕੇ ਐਂ ਘੁਮਾ ਕੇ ਦੇਖ ਲਓ ਰੈਲੀ ਘੁੰਮਦੀ ਹੈ। ਨਹੀਂ ਬਾਅਦ ਦੇ ਵਿੱਚ ਆਪਾਂ ਕੀ ਕਰ ਦਿਆਂਗੇ, ਜਦੋਂ ਕਲੱਚ ਕਲੁੱਚ ਫਿੱਟ ਕਰ ਲੈਂਦੇ ਹਾਂ ਗਰਾਰੀ ਕੱਸਦਾ ਨਹੀਂ, ਇਹ ਕਰੈਂਕ ਉਹ ਕਿ ਚੈਂਬਰ ਨਾਲ ਵੇਟ ਲੱਗ ਜਾਂਦਾ, ਇਹ ਟਾਈਟ ਹੋ ਜਾਂਦਾ ਕੰਮ, ਫਿਰ ਮੋਟਰਸਾਈਕਲ ਲੋਡ ਮੰਨੀ ਇਹਦਾ ਸਹੀ ਨਹੀਂ ਚੱਲਦਾ। ਹੁਣ ਉਹਦੇ ਬਿਲਕੁਲ ਆਪਣੀ ਨਾ ਪਲੇ ਹੈ, ਹਵਾ ਸਮਾਨ ਨਾਲ ਨਾ ਦੇਖ ਨਾ ਮਾਂ ਕਰਨਾ ਮੂਹਰੇ, ਨਾਲੇ ਕਰੈਂਕ ਹੱਥ ਨਾਲ ਧੋ ਲਈ ਹੈ, ਠੀਕ ਹੈ। ਹਾਂ, ਇਹਦਾ ਕਾਰਨ ਇਹ ਹੁੰਦਾ ਹੈ ਇਹ ਚੀਜ਼ ਲਾਉਣ ਦਾ। ਚੱਲ ਹੁਣ ਆਪਾਂ ਗੇਅਰ ਦੀ ਬਾਡੀ ਪਾ ਕੇ ਕਰਕੇ ਰਿੰਗ ਪਿਸਟਨ ਪਾ ਕੇ ਲੈ ਵਿੱਚ ਟੰਗੀਏ, ਗੇਅਰ ਵੀ ਤਾਂ ਹੀ ਬੰਨਾਂਗੇ, ਟਾਈਮ ਵੀ ਤਾਂ ਹੀ ਪਾਵਾਂਗੇ, ਠੀਕ ਹੈ ਜੀ। ਹੈਡ ਵੀ ਤਾਂ ਹੀ ਕਰਾਂਗੇ, ਅੱਜ ਐਂ ਰਹਿ ਗਿਆ ਗੁਰਤ ਦਿਨ ਕੱਪੜਾ ਦੇ ਦੂ ਬਣਾਉਂਦੇ ਲਾਉਣ ਨੂੰ। ਇਹਦੇ 'ਚ ਆਪਾਂ ਊਂ ਵੀ ਮਗਲਾਇਲ ਪਾਵਾਂਗੇ ਥੋੜ੍ਹਾ ਜਿਹਾ, ਅੱਧਾ ਕੁ ਲੀਟਰ ਸਹੀ ਹੈ। ਜਿਹਦੀ ਆ ਝਰੀ ਹੈ ਨਾ ਮੇਰੇ ਕਨੀ ਰੱਖਣੇ ਇੱਧਰ ਮੂੰਹ ਨੂੰ,
ਰਿੰਗ ਖੋਲ੍ਹੇ ਪਏ ਨੇ, ਖਰਾਬੀਏ ਨੇ ਆਪਣਾ ਬਲਵੀਰ ਸਿੰਘ ਖਰਾਬੀਏ ਨੇ ਆਪਾਂ ਨੂੰ ਦੇਖਿਆ ਹੋਣਾ ਰਿੰਗ ਪਾ ਕੇ ਸਰੀਰ 'ਚ। ठीक है ठीक है ये रिंग ना बोत के हिसाब नाल ही इनू चौड़ा करे जो बाला इनू खिच दे ऐ टुट भी जाता है रिंग ऐ जंप लेना चाहिए कम का रिंगा नहीं करना होंगे पिस्टन ने तो एक रिंग तह हल जाने होंगे इन्हें स्टील रिंग जोड़ा है ना हाँ जी स्टील पर होगा ये लिखा होगा टॉप आ जी अखर लिखे होंगे ने बोल्ट लिखा हो अखर तह रखने होंगे ये होगा दूजे नंबर से रिंग ये रिंग में भी बोझ के जी खोलना होंगे मुखे ना इस लोग टुटन की विचार इन्होंने भी बन से टू लिखा होंगे हाँ नेड़े वाली नेगा चेक कराइए दोबारा ਨਸਲੀਮ ਜੈਨ ਸਲੀਪ ਪੂ ਨਾ ਮੇਰੇ ਕਣੀ ਨੂੰ ਚੱਕ ਪੈ ਗਿਆ ਲੋਕ ਚੱਕ ਚੱਕ ਰਿਹਾ ਨਾ ਹੈਡਾ ਆਪਣਾ ਤਿਆਰ ਹੋਇਆ ਪਿਆ ਜੀ ਬਾਲ ਫਿੱਟ ਨੇ ਅਤੇ ਰੋਕਰ ਫਿੱਟ ਨੇ ਇਹਦੇ ਬਾਰੇ ਤੁਹਾਨੂੰ ਨੌਲੇਜ ਹੈਗੀ ਹੋਈ ਹੈ ਸਭ ਨੂੰ
ਅਤੇ ਇੰਜਣ ਗੇਅਰ ਆਪਣਾ ਵੱਜ ਗਿਆ, ਤਿਆਰ ਹੋ ਗਿਆ। ਹੁਣ ਆਪਾਂ ਪੰਪ ਫੀਟਿੰਗ ਕਰਦੇ ਹਾਂ, ਟਾਈਮ ਪਲੇਟ 'ਚ ਪੰਪ ਫੀਟਿੰਗ, ਅਤੇ ਆਹ ਪਏ ਨੇ ਖੋਲ੍ਹੇ ਧੋਤੇ ਸਮਾਰੇ, ਅਤੇ ਆਓ ਫਿਰ ਕਰੀਏ ਫਿਟਿੰਗ। ਅਤੇ ਕੇਮਾਂ ਵੀ ਦੱਸਾਂਗੇ ਤੁਹਾਨੂੰ ਪਾਉਂਦੀਆਂ ਵੀ ਕੇਮਾਂ ਦਾ ਟਾਈਮ ਕਿੱਥੇ ਹੈ, ਕਿਵੇਂ ਪਾਉਂਦੇ ਹਾਂ ਆਪਾਂ, ਕਿੰਨੀ ਇਹਦੀ ਢਿੱਲ ਰੱਖਣੀ ਹੈ, ਕਿੰਨੀ ਕਿੱਥੇ ਰੱਖਣੀ ਹੈ ਵਿੱਚ ਆਪਾਂ ਨੇ। ਸਭ ਤੋਂ ਪਹਿਲਾਂ ਆਪਾਂ ਨੇ ਇਹਦੀਆਂ ਗਰਿੰਦਰੀਆਂ ਉਂਗਲ ਧੋਤੀਆਂ ਹੋਈਆਂ ਨੇ, ਸਾਫ਼ ਕੀਤਾ ਹੋਇਆ, ਅਤੇ ਪੈਟਰੋਲ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ, ਸਾਰੀਆਂ ਸੁਰਾਖਾਂ ਦੇ ਵਿੱਚ ਤੇਲ ਮਾਰ ਲੈਣਾ ਚਾਹੀਦਾ। ਹੁਣ ਮੈਂ ਤਾਂ ਧੋ ਕੇ ਸਮਾਰ ਕੇ ਪ੍ਰੈਸਰ 'ਤੇ ਐਨ ਓਕੇ ਕਰਿਆ ਪਿਆ, ਠੀਕ ਹੈ ਜੀ, ਓਕੇ ਦੀ ਰਿਪੋਰਟ ਐਨ ਚੱਲੂ ਓਕੇ। ਅਤੇ ਹੁਣ ਆਪਾਂ ਨੇ ਪੰਪ ਲੈ ਲੈਣਾ, ਪੰਪ ਚੈੱਕ ਕਰਦੇ ਹਾਂ ਆਪਾਂ, ਅਤੇ ਮੋਬਾਇਲ ਦੇ ਲਓ। ਓਕੇ ਜੀ, ਇਹਦੇ ਐਂ ਸਾਖ ਬੰਦ ਕਰਕੇ ਵੀ ਐਂ ਸਲੋਕ ਐਂ ਕਰਕੇ ਮਾਰਦਾ ਪ੍ਰੈਸਰ ਐਂ ਕਰ ਦੂਸਰੇ 'ਚ। ਜੇ ਇਹ ਐਂ ਖਾਲੀ ਚੱਲੀ ਜਾਵੇ ਫਿਰ ਨਹੀਂ ਕੰਮ ਕਰਦਾ। ਓਰੀਜਨਲ ਪੰਪ ਨੇ 2008 ਮਾਡਲ ਦੇ ਨਾਲ ਦੇ, ਇਹ ਵੀ ਸਹੀ ਹੈ ਆਉਂਦਾ ਪੜਾਕਾ। ਅਤੇ ਹੁਣ ਆਪਾਂ ਨੇ ਪੰਪ ਸ਼ਾਫਟ ਪਾਉਣੀ ਹੈ, ਪੰਪ ਸ਼ਾਫਟ 'ਤੇ ਡੰਡੇ ਚੈੱਕ ਕਰ ਲਓ, ਬਰਮ ਨਟ ਨਹੀਂ ਚੱਲਣਾ ਹੁੰਦਾ ਇਹਦੇ ਨਾਲ, ਪੁੱਠੀ ਚੂੜੀ ਦਾ ਹੁੰਦਾ ਇਹ, ਅਤੇ ਇਹਨੂੰ ਆਪਾਂ ਮੋਬਾਇਲ ਦੇ ਦਈਏ ਪਹਿਲਾਂ। ਹੱਥ ਨਾਲ ਘੁਮਾ ਕੇ ਦੇਖ ਲਓ, ਰੈਲੀ ਘੁੰਮਣੀ ਚਾਹੀਦੀ ਹੈ, ਰੇਤੇ ਵਾਲੀ ਲੀਰ ਨਹੀਂ ਲੱਗਣੀ ਚਾਹੀਦੀ, ਹੱਥ ਬਿਲਕੁਲ ਸਾਫ਼ ਹੋਣਾ। ਅਤੇ ਹੁਣ ਆਪਾਂ ਪਾਵਾਂਗੇ ਇਹਦਾ ਪੰਪ, ਪੰਪ ਪਾਵਾਂਗੇ ਵੱਡਾ, ਇੱਕ ਪੰਪ ਮੋਟਾ ਹੁੰਦਾ, ਇੱਕ ਪਤਲਾ ਹੁੰਦਾ। ਆਹ ਜਿਹੜਾ ਮੋਟਾ ਪੰਪ ਹੈ ਸਾਡੇ ਕੋਲ ਪਤਲਾ, ਕਿੰਨਾ ਫਰਕ ਹੈ, ਅਤੇ ਜਿਹੜਾ ਆਹ ਪੰਪ ਹੈ ਅੱਗੇ ਪਊਗਾ ਮੋਟਾ ਪੰਪ ਨੇ ਤੇਲ ਕਰੈਂਕ ਨੂੰ ਵੀ ਦੇਣਾ ਹੁੰਦਾ, ਅਤੇ ਰੋਕਰਾਂ ਲਵੇ ਵੀ ਤੇਲ ਭੇਜਣਾ ਹੁੰਦਾ। ਬੜੇ ਹੀ ਪਿਆਰ ਜਿਹੇ ਨਾਲ ਖੂਹ, ਇਹ ਪਲੈਂਜਰ ਸਾਈਜ਼ ਜਿਹਾ ਹੀ ਹੁੰਦਾ। ਹੁਣ ਪਾ ਕੇ ਇਹਨੂੰ ਪੈਂ ਘੁਮਾ ਕੇ, ਠੀਕ ਹੈ ਜੀ। ਹੁਣ ਆਪਾਂ ਇਹਦੇ ਹਲੇ ਜੈਨ ਨਹੀਂ ਲਾਉਂਦੇ, ਨਾ ਹੀ ਹਲੇ ਸਪਰਿੰਗ ਧਰੀਏ ਪੰਪ ਲਿਗੜਨ, ਤਾਂ ਇੱਕ ਆਪਾਂ ਪੋਲਾ ਜਾਂ ਨਟ ਲਾਵਾਂਗੇ, ਦੂਸਰਾ ਪੰਪ ਵੀ ਪਾਵਾਂਗੇ ਪਹਿਲਾਂ ਨਾਲ, ਦੂਸਰਾ ਪੰਪ ਪਾ ਕੇ ਘੁਮਾ ਕੇ ਦੇਖਾਂਗੇ ਸਹੀ ਪਾਉਂਦਾ। ਫਰੀ ਟੈਂਪਰੀ ਪਾ ਲਾ ਸਾਰਾ ਨਟ ਦਾ ਸਾਨੂੰ, ਚੱਲ ਤਾਂ ਪੋਲਾ ਹੀ ਲੱਗ ਗਿਆ, ਖੜਾ ਲਾ ਮੈਂ ਇਹ ਤਾਂ ਲਾਇਆ ਵੀ ਪੰਪ ਆਪਣਾ ਡਿੱਗੇ ਨਾ। ਆਪਣੇ ਪਹਿਲਾਂ ਪੰਪ ਆਪਾਂ ਇੱਧਰਲਾ ਵੀ ਪਾ ਲਈ, ਫਿਰ ਆਪਾਂ ਇਹਦਾ ਸਪਰਿੰਗ ਲਾਵਾਂਗੇ ਉੱਧਰਲਾ ਵੀ। ਠੀਕ ਹੈ ਜੀ, ਪੈ ਗਿਆ ਇਹ ਪੰਪ ਵੀ ਆਪਣਾ ਬਿਲਕੁਲ ਸਹੀ ਘੁੰਮ ਰਿਹਾ। ਹੁਣ ਆਪਾਂ ਇਹ ਪੰਪ ਦੀ ਫੀਟਿੰਗ ਕਰਾਂਗੇ, ਪਹਿਲਾਂ ਉੱਧਰਲੇ ਦੀ ਫੇਰ ਕਰਦੇ ਹਾਂ, ਇੱਥੇ ਆਪਣਾ ਸਪਰਿੰਗ ਟਿਕੂਗਾ, ਫਿਰ ਗੋਲੀ ਟਿਕੂ ਪੰਪ ਦੀ, ਮਤਲਬ ਕਿ ਇਹ ਪਲੇਟ ਨੂੰ ਵੱਢੇ ਨਾ ਤਾਂ ਟਿਕ ਹੁੰਦਾ, ਔਰ ਇੱਕ ਤੋਕਾ ਮੋਬਾਇਲ ਦਾ ਦੇ ਦੇਣਾ ਆਪਾਂ। ਅਤੇ ਹੁਣ ਆਪਾਂ ਇਹਦੇ ਲਾਵਾਂਗੇ ਪਲੇਟ, ਪਲੇਟ ਤੋਂ ਪਹਿਲਾਂ ਲਾਵਾਂ ਆਪਾਂ ਨੇ ਜੈਨ, ਜੈਨ 'ਤੇ ਲਾ ਦੇਣੀ ਹੁਣ ਆਪਾਂ ਨੇ ਆਰ ਟੀ ਵੀ,
ਦੇਖ ਲਓ ਵੀ ਸਟਾਕ ਸਹੀ ਨੇ, ਢੱਕਣ ਲਾ ਦਈਏ ਨਹੀਂ ਸੁੱਕ ਜਾਂਦੇ। ਫੇਸ ਵੀ ਲਾਹਿਆ ਜਾਂਦਾ ਹੁੰਦਾ ਕਦੇ ਕਦੇ, ਤੈਨੂੰ ਮੈਂ ਕਦੇ ਫੇਸ ਵੀ ਦੱਸੂ ਜੇ ਮੋਬਾਇਲ ਘੱਟ ਚੱਕਦਾ ਹੋਵੇ ਪੰਪ ਦਾ, ਫੇਸ ਵੀ ਬਣਾਉਣਾ ਪੈ ਜਾਂਦਾ ਬਿੰਦਰ। ਪਹਿਲੀ ਗੇਅਰ ਖੁੱਲ੍ਹਿਆ ਮੋਟਰਸਾਈਕਲ ਰੇਜਨਲ ਹੈ 2008 ਮਾਡਲ ਗੱਡੀ ਹੈ, ਸਹੀ ਹੈ ਬਿਲਕੁਲ ਫੇਸ ਫੂਸ ਦਾ। ਠੀਕ ਹੈ ਜੀ, ਠੀਕ ਹੈ ਜੀ। ਅਤੇ ਹੁਣ ਇਸ ਲੋਕ ਹੀ ਆਪਾਂ ਨੇ ਦੂਸਰੀ ਸਾਈਡ ਜਿੱਧਰ ਵੱਡਾ ਪੰਪ ਪਾਇਆ ਸੀ, ਵੱਡਾ ਪੰਪ ਮੂਹਰੇ ਹੁੰਦਾ ਛੋਟਾ ਪੰਪ ਬੈਕ ਹੁੰਦਾ, ਅਤੇ ਉੱਧਰ ਆਪਾਂ ਨੇ ਹੁਣ ਸਪਰਿੰਟ 'ਤੇ ਗੋਲੀ ਲਾ ਕੇ ਜੈਨ ਲਾ ਕੇ ਇਸੇ ਤਰ੍ਹਾਂ ਚੰਗੀ ਤਰ੍ਹਾਂ ਨੱਟ ਐਡ ਕਰ ਦੇਣੇ ਨੇ। ਠੀਕ ਹੈ, ਠੀਕ ਹੈ ਜੀ। ਜੇ ਪਹਿਲੀ ਆਪਾਂ ਇੱਧਰਲਾ ਵੱਡਾ ਪੰਪ ਪਾ ਕੇ ਜੈਨ ਪਾ ਕੇ ਟਾਈਟ ਕਰ ਦਿੰਦੇ, ਫਿਰ ਉੱਧਰਲਾ ਪੰਪ ਛੇਤੀ ਪੈਂਦਾ ਨਹੀਂ ਸਹੀ, ਨਾਲੇ ਆਪਣੀ ਤਸੱਲੀ ਹੋ ਗਈ ਘੁੰਮਾ ਕੇ ਵੀ ਸਹੀ ਘੁੰਮਦਾ। ਠੀਕ ਹੈ, ਇੱਧਰ ਵੀ ਆਪਣਾ ਇਸ ਰੋਕ ਸਪਰਿੰਗ ਲਾ ਦੇਣਾ ਅਤੇ ਗੋਲੀ ਲਾ ਲੈਣੀ। ਬਸ ਠੀਕ ਹੈ ਜਿਹੜੀ ਫੀਟਿੰਗ ਉਵੇਂ ਹੈਗੀ, ਹੁਣ ਆਪਾਂ ਫਿਲਟਰ ਪਾਉਂਦੇ ਦਸਾਂ ਦਿਖਾਉਂਦੇ ਹਾਂ ਜੀ। ਕਾਹਦੇ ਖਾਤਰ ਲਾਈ ਹੈ ਪਹਿਲਾਂ ਮੈਂ ਲੀਕ? ਪਤਾ ਨਹੀਂ ਜੀ, ਦੱਸੂੰਗਾ ਪਤਾ ਨਹੀਂ। ਪਹਿਲਾਂ ਨਟ ਵੀ ਲਾ ਲੈ, ਵਾਸ਼ ਲੱਗ ਗਈ ਇੱਥੇ ਨਾ। ਲਾਇਆ ਦੱਸਦਾ ਇਹਨੂੰ, ਮਗਲਾਇਲ ਨਹੀਂ ਆਊ ਇੱਥੋਂ ਦੀ, ਆਪਾਂ ਮਗਲਾਇਲ ਪਾ ਕੇ ਫਿਲਟਰ ਫਿਰ ਫਿੱਟ ਕਰਾਂਗੇ। ਲੱਗ ਗਿਆ ਉਹਨਾਂ ਦੇ? ਹਾਂ ਜੀ, ਹੱਥ ਲਾ ਲਿਆ। ਬਸ ਜੀ ਐਂ ਸਮਝ ਲਈ ਗੈਲਰੀਆਂ ਸਾਫ਼ ਨੇ, ਹੁਣ ਕਿੱਕ ਮਾਰਨ ਸਾਰਨ ਤਾਂ ਕਰੰਕ ਨੂੰ ਤੇਲ ਜਾ ਰਹੂ, ਮੈਨੂੰ ਕਹਾਂ ਜਾਊਗਾ। ਕਰੰਕ 'ਚ ਆਪਾਂ ਨੇ ਬੰਨਣ ਵੇਲੇ ਅੱਧਾ ਲੀਟਰ ਤੇਲ ਪਾਈ ਦਿੱਤਾ ਸੀਗਾ। ਠੀਕ ਹੈ, ਅਤੇ ਜਦੋਂ ਮੈਂ ਬੋਲਿਆ ਸੀ ਵੀਡੀਓ 'ਚ ਦਿਖਾਇਆ ਨਹੀਂ ਹੋਣਾ ਸ਼ਾਇਦ, ਹੈ ਨਾ ਉਹ ਤੂੰ ਪਤਾ ਨਹੀਂ ਕਿੱਥੇ ਜਾਣਾ ਹੁੰਦਾ। ਜੈਨ ਵੀ ਆਪਾਂ ਨੇ ਆਰਟੀ ਵੀ ਲਾ ਦੇਣੀ, ਮੇਰਾ ਮਗਲਾ ਡੁੱਬੂਗਾ ਥੋੜ੍ਹਾ ਜਿਹਾ, ਮੈਨੂੰ ਐਂ ਕਰਕੇ ਡੱਕਾ ਦੇ ਸੀ ਖਾਣ ਡੱਬੀ ਦਾ ਦਿਨ ਲਈ, ਅਤੇ ਮੈਂ ਲਾ ਲਈ ਦੋਨੀ ਸਾਈਡ। ਠੀਕ ਹੈ, ਸਪਰਿੰਗ ਵਾਸਤੇ ਮੇਰੇ ਟਿਲ ਗਿਆ, ਮੜਾ ਹੱਥ ਲਾ ਦੇ ਪੂਰੀ ਮਗਲਾ ਲਾਉਂਦੇ ਜਾਂ ਬਸ ਰਹਿਣ ਦੇ ਐਂ ਕਰ ਲੈਂਦੇ ਅਗਲੇ ਛੱਡ ਐਂ। ਬਸ ਇਹਦਾ ਮੈਨੂੰ ਉਹ ਦੇ ਦੇ ਬਾਸ਼ਲ ਫਾਈਬਰ ਦੀ, ਫਾਈਬਰਾਂ ਵਾਲੀ ਬਾਸ਼ ਲਾਉਣੀ ਡੱਬੀ ਗਿਆ ਹੋਰ ਖੋਲਦੇ ਜੀ।
ਇੱਥੋਂ ਦੇ ਆ ਗਿਆ ਤੇਰ ਉਹਨਾਂ ਨੇ ਤਾਂ ਉਰੇ ਆ ਗਿਆ ਇਹਨਾਂ ਨੇ ਇੱਧਰ ਮਾਰਿਆ ਨੇ ਠੀਕ ਹੈ ਆਰਮ ਲੀਰ ਕੱਢਤੀ ਹੁਣ ਆਪਾਂ ਇਹਨੂੰ ਨਟ ਟਾਈਟ ਹੋ ਗਿਆ ਦਿਆ ਤੇਲ ਇਹਦੇ ਵਿੱਚ ਸ਼ਾਫਟ 'ਚ ਵਗ ਜੂ ਇਹਨੂੰ ਆਪਾਂ ਲੀਰ ਲਾ ਕੇ ਹਲੇ ਅਸੀਂ ਧਰ ਪਾਉਂਦੇ ਹਾਂ ਜਦੋਂ ਆਪਾਂ ਕੇਮਾਂ ਦਾ ਟਾਈਮ ਪਾਤਾ ਫਿਰ ਕੱਢ ਲਾਂਗੇ ਮੈਂ ਸਲੂਟ ਅਸੀਂ ਕਰ ਰਹੇ ਹਾਂ ਇਹ ਹੈ ਜੀ ਟੈਂਪਲੇਟ ਇਹ ਹੈ ਜੀ ਟੈਂਪਲੇਟ ਉੱਥੇ ਵੀਰਾਂ ਨੇ ਪੰਪ ਫੀਡਿੰਗ ਐਸੋ ਪਾਉਂਦੀ ਸਹੀ ਸੂਲ ਇਹ ਤਰੀਕੇ ਨਾਲ ਹੁਣ ਪਾਵਾਂਗੇ ਆਪਾਂ ਕੇਮਾਂ ਦਾ ਟਾਈਮ ਕੇਮਾਂ ਦਾ ਟਾਈਮ ਆਪਾਂ ਨੇ ਪਾਉਣਾ ਕੱਟਰ ਖਾਂਚਾ ਟੋਪ 'ਤੇ ਕਰ ਦੇਣਾ ਟੋਪ 'ਤੇ ਕੱਟਰ ਖਾਂਚਾ ਕਰ ਲਿਆ ਪਿਸਟਨ ਵੀ ਆਪਣਾ ਟੋਪ 'ਤੇ ਆ ਜੀ ਇਹ ਚੀਜ਼ ਦਾ ਖਿਆਲ ਰੱਖਣਾ ਠੀਕ ਹੈ ਜੀ ਕੇਮਾਂ ਗਾਹਾਂ ਤੁਹਾਨੂੰ ਦੱਸ ਦਿੰਦੇ ਪਾਉਣ ਦੇ ਆਹ ਡਿਸਟ੍ਰੀਬਿਊਟਰ ਡਿਸਟ੍ਰੀਬਿਊਟਰ ਦਾ ਆਪਾਂ ਨੇ ਟਾਈਮ ਕਿੱਥੇ ਰੱਖਣਾ ਆਹ ਦੇਖੋ ਇਹ ਜਦੋਂ ਆਪਾਂ ਨੂੰ ਐਂ ਬੈਕ ਨੂੰ ਗੇੜਾ ਦੇਣਾ ਜਿੱਥੇ ਪਾਉਂਟ ਦਾ ਮੂੰਹ ਖੁੱਲ੍ਹਣ ਲੱਗ ਗਿਆ ਇੱਥੇ ਖੜਾ ਲੈਣਾ ਇਹ ਠੀਕ ਹੈ ਜੀ ਪੂਰੇ ਮੂੰਹ ਬੰਦ ਹੋ ਗਿਆ ਇਹ ਆ ਹੋ ਗਈ ਠੀਕ ਹੈ ਇਹ ਦੋ ਚੀਜ਼ਾਂ ਟਾਈਮ ਪਾਉਣ ਤੋਂ ਕੇਮਾਂ ਦਾ ਟਾਈਮ ਪਾਉਣ ਤੋਂ ਪਹਿਲਾਂ ਇਹ ਧਿਆਨ 'ਚ ਰੱਖਣੀਆਂ ਨੇ ਆਪਾਂ ਨੇ ਵੀ ਇੱਥੇ ਹੋਣਾ ਚਾਹੀਦਾ ਹੈ ਉਧਰੋਂ ਪਿਸਟਨ ਟੋਪ 'ਤੇ ਉੱਧਰੋਂ ਉਹਦਾ ਪਾਉਂਟ ਦਾ ਮੂੰਹ ਖੁੱਲ੍ਹਾ ਬਾਕੀ ਉਰੇ ਗਰਾਰੀਆਂ ਨੇ ਜਿਵੇਂ ਨਿਸ਼ਾਨ ਲੱਗੇ ਹੋਣਗੇ ਉਹ ਸਲੋਟ ਪਾਉਣੇ ਨੇ ਆਪਾਂ ਠੀਕ ਹੈ ਹੁਣ ਆਪਾਂ ਪਾਉਂਦੇ ਨੇ ਕੇਮਾਂ ਠੀਕ ਹੈ ਕੇਮਾਂ ਦਾ ਟਾਈਮ ਪਾਉਂਦੇ ਹਾਂ ਸਭ ਤੋਂ ਪਹਿਲਾਂ ਆਪਾਂ ਬਰਮ ਨਟ ਦੀ ਸੀਲ ਚੈੱਕ ਕਰਦੇ ਜਿਹੜੀ ਆਹ ਜੈਨਕਿਟ 'ਚ ਸੀਲ ਹੁੰਦੀ ਹੈ ਇਹ ਨਾ ਕਦੇ ਪਾਵੇ ਤਾਂ ਘੱਟ ਜਾਂਦੀ ਹੈ ਫਿਰ ਆਪਾਂ ਸੀਲ ਰੇਜ ਨਾਲ ਪਾਵਾਂਗੇ ਜੇ ਆਹ ਸੀਲ ਢਿੱਲੀ ਹੋਈ ਠੀਕ ਹੈ ਇਹ ਸੀਲ ਬਰਮ ਨਟ ਦੀ ਐਂ ਚੈੱਕ ਕਰ ਲਏ ਪਹਿਲਾਂ ਹੀ ਇਹ ਐਂ ਸਹੀ ਹੈ ਬਿਲਕੁਲ ਸਹੀ ਗਈ ਹੈ ਇਹ ਪਲੈਂਜਰ ਸਾਈਜ਼ ਹੈ ਜਮਾਂ ਠੀਕ ਹੈ ਜਿਹੜੀ ਇਹ ਸੀਲ ਹੈ ਰੇਜ ਨਾਲ ਨਾਲ ਦੀ ਓਕੇ ਫਸਟ ਕਲਾਸ ਇਹੀ ਸੀਲ ਰੱਖਾਂਗੇ ਆਹ ਨਹੀਂ ਪਾਉਂਦੇ ਉਹਨਾਂ ਨੇ ਰੇਜ ਨਾਲ ਚੱਲੀ ਹੋਈ ਹੈ ਅਤੇ ਤੇਲ ਸਹੀ ਜਾਊਗਾ ਇਹਨੂੰ ਟਾਈਮ ਪਲੇਟ ਨੂੰ ਆਪਾਂ ਇੱਥੇ ਕਰਦੇ ਅਤੇ ਹੁਣ ਚੱਕਰ ਕੱਟ ਤੇਲ ਆ ਗਿਆ ਚੱਲ ਕੋਈ ਗੱਲ ਨਹੀਂ ਕ੍ਰੈਂਕ 'ਚ ਤੇਲ ਪਾਇਆ ਤਾ ਨਾ ਕੱਟਰ ਪਾ ਕੇ ਬਸ ਹੁਣ ਮੈਂ ਗਰਾਰੀ ਪਾਊਂਗਾ ਆਹ ਦਿਖਾਈ ਦਿੰਦਾ ਫਿਰ ਥੋੜ੍ਹਾ ਟਾਈਮ ਲੱਗੂ ਮੇਰੇ ਇੰਨੇ ਗੱਲ ਘੱਟ ਹੈ ਇਹਨੂੰ ਪੀਨੀਅਨ ਵੀ ਕਹਿ ਦਿੰਦੇ ਹਾਂ ਠੀਕ ਹੈ ਇਹ ਵੀ ਹੈ ਅਤੇ ਆਹ ਆਪਣੀਆਂ ਗੇਮਾਂ ਪਈਆਂ ਨੇ ਔਰ ਇਹ ਨਾਲ ਇਹ ਪਾਵਾਂਗੇ ਆਪਾਂ ਠੀਕ ਹੈ ਠੀਕ ਹੈ ਜੀ ਅਤੇ ਦੱਸਦਾ ਮੈਂ ਤੈਨੂੰ ਅਤੇ ਆਹ ਦੋਨੇ ਵਿਚਾਲੜੇ ਹੈਲਪਰ ਹੀ ਪੈ ਜਾਣਗੇ ਸਿੰਮਾਂ ਲਾ ਕੇ ਅਤੇ ਪੁਰਾਣਾ ਪੀਨੀਅਨ ਆਹ ਪਿਆ ਅਤੇ ਪੁਰਾਣੀਆਂ ਗੇਮਾਂ ਆਪਣੀਆਂ ਆਪ ਲਾਗੀ ਨਹੀਂ ਗੀਆਂ ਅਤੇ ਹੁਣ ਆਹ ਕੱਟਰ ਲਾ ਕੇ ਕੱਟਰ ਮੈਂ ਕਿਸ ਧਰਤੀ ਕੱਟ ਲਾ ਹੁਣ ਮੈਂ ਕਰ ਲਵਾਂਗਾ ਟੇਪਰ ਸਾਈਜ਼ ਹੁੰਦਾ ਅੱਗੇ ਵਾਸਤੇ ਧਿਆਨ ਰੱਖੀਏ ਟੇਪਰ ਸਾਈਜ਼ ਅੰਦਰ ਜਾਊਗਾ ਆਹ ਨਿਸ਼ਾਨ ਹੁੰਦਾ ਦੇਖ ਬਾਹਰੇ ਠੀਕ ਹੈ ਇਹ ਨਿਸ਼ਾਨ ਤਾਂ ਬਾਹਰ ਰੱਖਣਾ ਉਹ ਪਿਸਟਨ ਟੋਪ 'ਤੇ ਆਪਣਾ ਤੈਨੂੰ ਮੈਂ ਪਹਿਲਾਂ ਵੀ ਦੱਸਿਆ ਠੀਕ ਹੈ ਬਸ ਉਹ ਪੀਨੀਅਨ ਪਾ ਲਾ ਪੀਨੀਅਨ ਪਾ ਕੇ ਐਂ ਸਹੀ ਠੀਕ ਹੈ ਉਹਦੇ ਦਾਦੇ ਬਰਮ ਨਟ ਬਰਮ ਨਟ ਆ ਪੇਪਰ ਇਹਦੀ ਚੂੜੀ ਹੁੰਦੀ ਹੈ ਪੁੱਠੀ ਆਰਾਮ ਨਹੀਂ ਦੀ ਚਾਬੀ ਆਹ ਗੇਮ ਬੋਲ ਗਈ ਠੀਕ ਹੈ
ਇਹਦੇ ਤਿੰਨ ਨਿਸ਼ਾਨ ਨੇ, ਦੋ ਨੀਚੇ ਨੂੰ ਇੱਕ ਇੱਧਰ ਨੂੰ, ਤੇਲ ਦੇ ਲੈ। ਇੱਧਰ ਕੈਮਰੇ ਦੀ ਲਾਈਟ ਨਹੀਂ ਚੱਲਦੀ ਹੈਗੀ ਆ, ਭੁਪਿੰਦਰ ਸੇਠ ਵੀ ਆ ਗਿਆ। ਹੈਂ ਭੁਪਿੰਦਰ ਸੇਠ, ਕੀ ਹਾਲ ਹੈ? ਲਾਈਟ ਜਾਂ ਅੱਖਾਂ 'ਚ ਵਾਈ ਬੰਦ ਕਰੋ ਨਾ, ਮੈਂ ਇੱਕ ਲਾਈਟ ਨੂੰ ਨਹੀਂ ਰੋਕ ਲਵਾਂ। ਭੁਪਿੰਦਰ ਉਰੇ ਆਓ ਆ, ਮਾੜਾ ਲਾਈਟ ਫੜ ਲਿਆ ਜੀ। ਦੇਖਦੀ ਨਾ ਤੈਨੂੰ ਨੁਕਸਾਨ ਦਿਖ ਰਿਹਾ ਹੈਗਾ। ਆਧੀ ਨਿਸ਼ਾਨ, ਆ ਦੋਵੇਂ ਨਿਸ਼ਾਨ ਹੋ ਜਾ ਗਏ, ਠੀਕ ਹੈ। ਹਾਂ ਇੱਥੇ ਰੱਖਣੇ ਨੇ, ਆ ਹੋ ਗਿਆ। ਅਤੇ ਹੁਣ ਇਹਦੀ ਆਪਾਂ ਪਿੱਚ ਸਹੀ ਕਰਾਂਗੇ, ਪਹਿਲਾਂ ਇਹਦੀ ਇਹਦੇ ਨਾਲ, ਫਿਰ ਇਹਦੇ ਨਾਲ ਪਿੱਚ ਸਹੀ ਕਰਾਂਗੇ, ਠੀਕ ਹੈ ਜੀ। ਠੀਕ ਹੈ ਜੀ, ਆਹ ਵੀ ਪਾਈ ਲੈ ਪਿੱਚ, ਇਹਦੀ ਵੀ ਨਾਲ ਹੀ ਕਰ ਦਿਓ ਸਹੀ। ਇਹ ਗੇਮ ਨੂੰ ਵੀ ਤੇਲ ਦੇ ਲਈਏ। ਹੋਰ ਫਿਰ ਭਿੰਦਰ ਆ, ਇੱਧਰ ਕਰਦੇ ਤੇਲ, ਤਾਂ ਇੱਧਰ ਦਿੰਦੇ ਹਾਂ। ਨਿਸ਼ਾਨ ਜਿਹਾ ਦੇਖਦਾ ਦੀਆ, ਨਿਸ਼ਾਨ ਦੇਖ ਲਈ। ਇੱਕ ਦੂਜੇ ਦੇ ਸਾਹਮਣੇ ਹੁਣ ਪਿੰਡ ਦੀ ਪਹਿਲਾਂ ਪਿੱਚ ਸਹੀ ਕਰਾਂਗੇ, ਠੀਕ ਹੈ। ਪਿੱਚ ਤਾਂ ਮੈਂ ਹੁਣ ਆਹੀ ਕਰ ਦੂੰਗਾ, ਲਾਈਟ ਦੀ ਤਾਂ ਲੋੜ ਨਹੀਂ। ਚੱਲ ਕੱਟ ਲਾ, ਪਿੱਚ ਸਹੀ ਕਰਕੇ ਫਿਰ ਦਿਖਾ ਦਿੰਦੇ ਹਾਂ। ਹੁਣ ਇੱਕ ਇਹਦੇ ਵਿੱਚ ਆਹ ਪਾ ਲੈ, ਠੀਕ ਹੈ। ਇਹਨੂੰ ਵੀ ਮਗਲਾ ਦੇ ਲੈ, ਇਹ ਹੁੰਦਾ ਹੈਲਪਰ, ਠੀਕ ਹੈ। ਇਹਨਾਂ ਦੀ ਹੁਣ ਪਿੱਚ ਪਤਾ ਕਿੱਥੇ ਰੱਖਣੇ, ਤਾਂ ਇਹਦੀ ਗੇੜਾ ਵੀ ਦੇ ਕੇ ਦੇਖਾਂਗੇ। ਆਲੇ ਬਿਲਕੁਲ ਐਂ ਰੈਲੀ ਹੋਵੇ, ਜੇ ਬਾਹਲੀ ਟਾਈਟ ਕਰ ਦਾਂਗੇ ਇਹਨਾਂ ਨੂੰ, ਆਈ ਨੂੰ ਇਹਦੇ ਨਾਲ ਟਾਈਟ ਕਰਾਂਗੇ, ਇਹਨੂੰ ਇਹਦੇ ਨਾਲ ਟਾਈਟ ਕਰਾਂਗੇ, ਤਾਂ ਖੈਂ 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 ਕਰੀ ਜਾਊਗਾ। ਅਤੇ ਇੱਥੇ ਆਵਾਜ਼ ਨਹੀਂ ਖੈਂ ਖੈਂ ਦੀ ਆਉਂਦੀ, ਇੱਥੇ ਨੂੰ ਵੋਚ ਕੇ ਤੂੰ ਇਹਨੂੰ ਉਰੇ ਖੜਾ ਲੈ, ਅਤੇ ਇੱਥੇ ਖੜਾ ਕੇ ਇਹਨੂੰ ਟਾਈਟ ਕਰ ਦੇ, ਚਿਕਨਟ ਹੋ ਜੂਗਾ, ਹੋ ਗਿਆ। ਅਤੇ ਐਂ ਹਲਿਆ ਇਹਦੇ ਕਰਕੇ ਦੁਆ ਲਾ ਦੇ, ਅਗਰ ਉਹ ਸਹੀ ਹੈ, ਇਹਨੂੰ ਤੂੰ ਇੱਥੇ ਖੜਾ ਕੇ ਰੱਖਣਾ, ਇਹਨੂੰ ਉਰੇ ਚਿਕਨਟ ਕਰ ਦੇ, ਉਰੇ ਚਿਕਨਟ ਕਰਕੇ ਜੇ ਹਲਾਲ ਚੱਲ ਕਰਨੀ ਪੀ ਤਾਂ ਫਿਰ ਕਰਾਂਗੇ ਆਪਾਂ, ਇਹਦੇ ਨਾਲ ਹੈਲਪਰ ਲਾ ਕੇ ਦੇਖ ਲਈਏ। ਹੈਲਪਰ ਨੂੰ ਵੀ ਤੇਲ ਪਾ, ਹੈਲਪਰ ਦੇ ਨਾ ਗਰਾਰੀਆਂ ਦੇ ਦੰਦੇ ਚੈੱਕ ਕਰ ਲਏ ਵੀ ਦਾਗੀ ਤਾਂ ਨਹੀਂ ਹੈਗੀ, ਇਹ ਦਾਗ ਇਹ 'ਚ ਵੈਸੇ ਦਾਗ ਆਉਂਦਾ ਨਹੀਂ ਹੁੰਦਾ, ਉਹਨੂੰ ਚੈੱਕ ਕਰਨ ਦਾ ਕੋਈ ਡਰ ਨਹੀਂ ਹੁੰਦਾ, ਚੈੱਕ ਕਰ ਲਈ। ਬਿਲਕੁਲ ਸਹੀ ਪਿਆ, ਹੁਣ ਇੱਕ ਸਿਮ ਹੋਵੇ ਬੋਲ, ਠੀਕ ਹੈ ਪਏਗੀ। ਇਹਨੂੰ ਵੀ ਤੇਲ ਦੇ, ਠੀਕ ਹੈ। ਹੁਣ ਉੱਧਰੋਂ ਮੈਂ ਡਿਸਟ੍ਰੀਬਿਊਟਰ ਦਾ ਉੱਧਰ ਦੇ ਪਾਸੇ ਦੀ ਆ ਗਿਆ ਜੀ, ਉਹਦੇ ਨਾ ਪੌਂਟ ਦਾ ਮੂੰਹ ਖੁੱਲੂ, ਪੌਂਟ ਇਹਨੂੰ ਕਹਿੰਦੇ ਹੁੰਦੇ ਨੇ, ਆਹ ਧਿਆਨ ਰੱਖਣਾ ਪਏ ਅਤੇ ਆਈ 'ਚ ਇਹ ਉੱਠੂ, ਇੱਧਰੋਂ ਉਰੇ ਜਿੱਥੇ ਤੈਨੂੰ ਖੜੂ ਤੈਨੂੰ ਦੱਸੂਗਾ ਉੱਥੋਂ ਵੀ, ਚੰਗਾ। ਇਹ ਉਰੇ ਉੱਠਣਾ ਸ਼ੁਰੂ ਹੋ ਗਿਆ, ਇੱਥੇ ਖੜਾਉਣਾ ਬਸ ਆਪਾਂ ਨੇ, ਦੇਖ ਇੱਥੋਂ ਪੌਂਟ ਉੱਠਣਾ ਸ਼ੁਰੂ ਹੋ ਗਿਆ, ਅਤੇ ਇੱਥੇ ਉਹ ਹੈਲਪਰ ਪਊਗਾ ਆਪਣਾ, ਇੱਧਰੋਂ ਪਿਸਟਨ ਟੌਪ ਦੇ ਨਾਲ, ਠੀਕ ਹੈ। ਆ ਜਾ ਇੱਧਰਲੇ ਪਾਸੇ, ਅਤੇ ਹੁਣ ਆਈ ਨੂੰ ਵੀ ਆਪਾਂ ਮਾੜਾ ਤੇਲ ਦੇ ਲਾ ਹੈਲਪਰ ਨੂੰ,
ਇਹਦਾ ਹੱਲਣ ਨਹੀਂ ਦੇਣਾ ਹੁਣ ਉਹ ਨਾ ਤਾਂ ਆਹ ਹੱਲਣ ਦੇਣਾ ਨਾ ਇਹਨੂੰ ਨਾ ਮਾ ਸੈਟੀ ਸੈੱਟ ਜੇ ਕਰਕੇ ਪਾਉਣਾ ਆਪਾਂ ਨੇ ਪਲੇਟ ਦੇ ਵਿੱਚ ਤਾਂਹੀਓ ਹੱਲ ਚੱਲ ਦਿੱਤੀ ਹੁੰਦੀ ਆ ਆਪਾਂ ਟਾਈਮ ਸਹੀ ਕਰਨ ਹੁਣ ਦੇਖ ਇੱਧਰ ਇੱਥੋਂ ਇੱਥੇ ਇੱਥੋਂ ਇੱਥੇ ਇੰਨਾ ਨਾ ਦੋਨਾਂ ਦਾ ਕੋਈ ਟਾਈਮ ਨਹੀਂ ਹੁੰਦਾ ਐਡਾ ਟਾਈਮ ਹੁੰਦਾ ਹੈ ਇਹਦੇ ਨਾਲ ਠੀਕ ਆ ਐਂ ਟਾਈਮ ਵੱਜਿਆ ਜਾਂਦਾ ਲੈ ਹੁਣ ਆਪਾਂ ਇਹਨੂੰ ਘੁਮਾ ਕੇ ਦੇਖਦੇ ਹਾਂ ਉੱਧਰੋਂ ਮੈਗਨੈਟ ਤੋਂ ਵੀ ਠੀਕ ਰੈਲਾ ਘੁੰਮਦਾ ਇਹ ਰੈਲਾ ਚਾਹੀਦਾ ਜਮੀ ਹੱਥ ਨਾਲ ਹੀ ਘੁੰਮੇ ਰਹਿਣਾ ਕਿਤੇ ਟਾਈਟ ਨਹੀਂ ਹੈਗਾ ਪਿੱਚ ਬਿਲਕੁਲ ਸਹੀ ਜਿੱਥੇ ਟੋਪ 'ਤੇ ਆ ਕੇ ਮੈਨੂੰ ਦਿਖਾ ਦੀ ਨਿਸ਼ਾਨ ਇੱਥੇ ਲਾਈਟ ਜੀ ਆ ਚਤੁਰੀ ਪੂਰੇ ਜੀ ਠੀਕ ਹੈ ਠੀਕ ਹੈ ਇੱਧਰ ਉਰੇ ਆ ਗਿਆ ਉੱਧਰੋਂ ਕਾਊਂਟਰ ਦਾ ਮੂੰਹ ਸਹੀ ਖੁੱਲ੍ਹਾ ਇੱਧਰ ਆਪਣਾ ਪਿਸਟਨ ਬਿਲਕੁਲ ਦੇਖ ਜਾਵਾਂ ਸਹੀ ਟੋਪ 'ਤੇ ਠੀਕ ਹੈ ਅਤੇ ਉਰੇ ਹੁਣ ਆਪਣਾ ਜੈਨ ਲਾ ਕੇ ਟਾਈਮ ਪਲੇਟ ਟਾਈਮ ਪਲੇਟ ਆਪਣੀ ਤਿਆਰ ਕੀਤੀ ਹੈ ਅਤੇ ਆਹ ਇੱਕ ਇੱਥੇ ਪਊ ਸਿੰਮ ਉਰੇ ਪਊਗੀ ਇੱਕ ਇੱਕ ਸਿੰਮ ਆਪਾਂ ਇਹ 'ਚ ਪਾਵਾਂਗੇ ਆਹ ਨਟ ਪਹਿਲਾਂ ਆਪਾਂ ਚੈੱਕ ਕਰ ਲਈਏ ਠੀਕ ਹੈ ਜੀ ਪਲੇਟ ਦੇ ਬਿਲਕੁਲ ਨਾਲ ਦੇ ਹੀ ਜੈਨ ਹੈ ਰੀਜਨਲ ਇਹਦੇ ਵੱਧ ਘੱਟ ਸਾਨੂੰ ਕੋਈ ਨਹੀਂ ਪੈਂਦੀ ਪਹਿਲਾਂ ਇਹਦੇ ਵਿੱਚ ਸਿੰਮਾਂ ਆਈਆਂ ਜਾਂ ਲਿਖਦੀਆਂ ਨੇ ਦੇਖ ਇਹ ਟੁੱਟੀਆਂ ਪਈਆਂ ਨੇ ਹੈ ਨਾ ਇਹਦੇ ਇੱਕ ਸਿੰਮ ਹੀ ਬਾਈ ਜ਼ਿਆਦਾ ਪਾਉਣ ਦੀ ਕੋਈ ਲੋੜ ਹੀ ਨਹੀਂ ਇੱਕ ਸਿੰਮ ਇੱਧਰ ਪਾ ਦੇ ਬਸ ਇੱਕ ਇੱਧਰ ਪਾ ਦੇ ਠੀਕ ਹੈ ਇੱਕ ਇੱਕ ਆਹ ਆਪਣੇ ਰੀਜਨਲ ਨਾਲ ਦੀਆਂ ਲੱਗ ਗਈ ਆਹ ਨਾ ਟੱਪਾ ਟਾਈਟ ਹੋ ਗਿਆ ਠੀਕ ਹੈ ਠੀਕ ਹੈ ਇੰਨਾ ਕੰਮ ਹੁੰਦਾ ਇਹਦਾ ਉਹ ਤੇਲ ਤੂਲ ਆਪਣੇ ਸਾਰਾ ਕੁਝ ਦਿੱਤਾ ਹੋਇਆ ਹੁਣ ਇਹਦਾ ਫੇਸ ਚੰਗੀ ਤਰ੍ਹਾਂ ਬਿਲਕੁਲ ਤਾਂ ਸਾਫ਼ ਕਰ ਲੈਣਾ ਵੀ ਇਹਦਾ ਲੀਕ ਅੰਗਰਾਂ ਦੇ ਮਾੜਾ ਇਹਨੂੰ ਪੈਟਰੋਲ ਦੀ ਲੀਰ ਗਿੱਲੀ ਕਰਕੇ ਪੈਟਰੋਲ ਦੇ ਦਿਓ ਪੈਟਰੋਲ ਨਾਲ ਐਂ ਗਿੱਲਾ ਕਰਕੇ ਫੇਸ ਨੂੰ ਠੀਕ ਹੈ ਸਾਫ਼ ਕਰਕੇ ਹਲਕੀ ਹਲਕੀ ਆਰ ਟੀ ਵੀ ਲਾ ਕੇ ਪਰ ਟਾਈਮ ਪਲੇਟ ਲਾ ਦੇਣੀ ਆ ਠੀਕ ਹੈ ਜੀ ਲੈ ਲਾਉਣੇ ਐਂ ਪਿਸਟਨ ਹੱਲਦਾ ਹੋਵੇ ਉਧਰੋਂ ਹੱਥ ਨਾਲ ਚੁੱਕੇ ਠੀਕ ਹੈ ਦੇਖ ਜਾ ਲੱਗੀ ਉਹ ਤੇਰੀ ਥੇਲੀ ਬੋਲਣ ਲੱਗ ਜੂਗੀ ਵੀ ਹਾਂ ਹੁਣ ਪਲੇਟ ਪਏਗੀ ਬਿਲਕੁਲ ਸਹੀ ਠੀਕ ਹੈ ਠੀਕ ਹੈ ਜੀ ਹੈ ਬਹੁਤ ਇਹ ਕੰਮ ਜਿੰਨਾ ਸਫਾਈ ਨਾਲ ਕਰੇਗਾ ਉਨਾ ਹੀ ਤੇਰਾ ਕੰਮ ਸ਼ੁੱਧ ਚੱਲੂ ਕੰਮ ਦੇ ਵਿੱਚ ਕਦੇ ਵੀ ਕਾਹਲ ਨਾ ਕਰੀ ਮਾਰ ਨਹੀਂ ਖਾਏਗਾ ਕੰਮ ਜਿੰਨਾ ਪ੍ਰੇਮ ਪਿਆਰ ਨਾਲ ਕਰੇਗਾ ਉਨਾ ਹੀ ਬਸ ਹੱਥ ਸਾਫ਼ ਟਿਕੂਗਾ ਅਤੇ ਤੈਨੂੰ ਨੌਲੇਜ ਵੱਧਦਾ ਹੋਊਗੀ ਕੰਮ ਸਫਾਈ ਦਾ ਹੁੰਦਾ ਹੱਥਾਂ ਕੱਪੜੇ ਨੂੰ ਰੇਤੇ ਵਾਲੀ ਲੀਰ ਜਾਂ ਹੱਥ ਨੂੰ ਲਾਲੇ ਬਿਲਕੁਲ ਸਾਫ਼ ਰੱਖਣੇ ਚਾਹੀਦੇ ਨੇ ਇਹ ਕੰਮ ਕਹਿੰਦੇ ਰੇਤਾ ਤਾਂ ਜਮੀ ਨਾ ਮਾੜਾ ਜਿਹਾ ਵੀ ਨਾ ਹੋਵੇ ਬਸ ਠੀਕ ਆ ਹੁਣ ਨਟ ਹੁੰਦਾ ਇਹਦੇ ਥੱਲੇ ਤਾਂਬੇ ਦੀ ਕੋਪਰ ਦੀ ਵਾਸਤ ਹੁੰਦੀ ਹੈ ਫਿਰ ਵੀ ਕਈ ਟੇਪ ਆਉਂਦੀ ਹੁੰਦੀ ਹੈ ਸਪੈਸਲ ਇਹ ਨਾ ਚਾਰ ਨਾਟ ਇਹਦੇ ਇੱਕੋ ਜਿਹੇ ਹੁੰਦੇ ਨੇਗੇ ਠੀਕ ਹੈ ਅਤੇ ਛੇ ਨਾਟ ਇਹਦੇ ਇੱਕੋ ਜਿਹੇ ਹੁੰਦੇ ਨੇ ਇਹਨਾਂ ਦੇ ਚਾਰੇ ਨਟਾਂ 'ਤੇ ਹੁੰਦਾ ਵੈਸੇ ਤਿੰਨ ਦੀ ਜ਼ਿਆਦਾ ਲੋੜ ਹੁੰਦੀ ਹੈ ਇਹ ਟੇਪ ਇਸ ਰੂਟ ਲਾ ਲੈਣੀ ਹੁੰਦਾ ਜਿਵੇਂ ਮੈਂ ਤਿੰਨ ਪਿਆ ਪਹਿਲਾਂ ਲਾ ਕੇ ਤਿਆਰ ਕਰ ਰੱਖੀ ਹੈ ਅਤੇ ਚਾਰਾਂ 'ਚ ਕੋਪਰ ਦੀ ਵਾਸਤ ਹੈ ਅਤੇ ਇੱਕ ਤਾਂ ਉਰੇ ਪਾ ਦੇਣਾ ਇਹ ਇੱਕ ਤਾਂ ਉਰੇ ਲਾ ਦੇਣਾ ਇੱਕ ਤਾਂ ਉਰੇ ਲਾ ਦੇਣਾ ਇੱਕ ਤਾਂ ਦੋ ਚਾਰ ਛੇ ਨਾਟ ਇਹ ਤੇਰੇ
ਆਹ ਇੱਕੋ ਜਿੰਦੇ ਨੇ, ਆਹ ਚਾਰੇ ਤੇਰੇ ਇੱਕੋ ਜਿੰਦੇ ਨੇ। ਠੀਕ ਹੈ ਜੀ, ਛਾਬਲਾ ਕੀ ਛਾਬਲਾ ਦੇ। ਹੁਣ ਆਪਾਂ ਹੈੱਡ ਧਰਾਂਗੇ, ਗੈਸ ਕੱਢ ਪਈ ਹੁੰਦੀ ਹੈ ਪਾਣੀ 'ਚ, ਠੀਕ ਹੈ ਭੇਜਣ ਦੇ ਇੱਥੇ ਦੱਸਦੇ। ਉਹ ਥੱਲੇ ਨਟ ਮੁੱਟਾ ਆਪਣੇ ਸਾਰਾ ਕੁਛ ਲੱਗਿਆ ਹੋਇਆ, ਸੀਲ ਸਪੈਸ਼ਲ ਉੱਧਰ ਪਾਇਆ ਹੋਇਆ, ਅਤੇ ਆਪਾਂ ਮਗਲਾ ਐਂ ਡਾਲ ਦਈਏ 'ਚ, ਠੀਕ ਹੈ। ਠੀਕ ਹੈ ਜੀ, ਤੇਲ ਇਹ ਉਰੇ ਤੱਕ, ਉਰੇ ਤੱਕ ਬਸ ਠੀਕ ਹੈ, ਕਿਉਂ ਇਹ ਵੀ ਭਰਿਆ ਹੋਇਆ ਆਪਣਾ ਟਰੈਂਕ 'ਚ ਵੀ ਤੇਲ ਪਾਇਆ ਹੋਇਆ, ਟਰੈਂਕ 'ਚ 400 ਗ੍ਰਾਮ ਤੇਲ ਪਾਇਆ ਹੋਇਆ ਆਪਣਾ ਰਿੰਗ ਪਿਸਟਨ ਮਾਊਂਟ, ਅਤੇ ਕਲੱਚ ਦਾ ਪੂਰਾ ਕਰਕੇ ਸਟਾਰਟ ਕਰਕੇ ਫਿਰ ਇਹਦੇ ਬਾਅਦ ਤੇਲ ਪੂਰਾ ਕਰਾਂਗੇ ਇੱਥੇ ਸਹੀ ਦਾ, ਠੀਕ ਹੈ। ਠੀਕ ਹੈ ਜੀ, ਅਤੇ ਹੁਣ ਜੇ ਉਹ ਚੈਨ ਪਾ, ਚੈਨ ਪਾ ਕੇ ਆਪਾਂ ਗੇਅਰ ਦਾ ਵੀ ਇੱਧਰੋਂ ਲੀਵਰ ਲੂਵਰ ਜੇ ਲਾ ਕੇ ਕੰਮ ਨਮੇੜ ਹੀ ਦਈਏ, ਗੇਅਰ ਕਲਾ ਕਲਾ ਪੈਂਦਾ ਕਰਦਾ ਦਿਖਾਈ ਦਈਏ, ਠੀਕ ਹੈ। ਅਤੇ ਗੈਸ ਕੱਟ ਲਾ ਕੇ ਆਪਾਂ ਹੈੱਡ ਧਰ ਦਈਏ, ਹੈੱਡ ਧਰ ਦਾ, ਹੈੱਡ ਧਰ ਲੈਂਦੇ ਹਾਂ, ਚਲੋ ਹੈੱਡ ਦਾ ਨਾ ਹੋਵੇ, ਆਵਾਂ ਜੀ ਟੈਪਟ ਪਲੇਟ ਦੇ ਦੇ, ਊਂ ਕੱਚੀ ਜੀ ਲਾ ਦੇਣੇ, ਕੱਚਾ ਜਿਹਾ ਵੀ ਕੁੱਚੀ ਜਾਂ ਰੇਤਾ ਰਾਵ ਪੈਣ ਤੋਂ ਮਾੜਾ ਮੋਟਾ, ਰੇਤਾ ਤਾਂ ਆਪਣੇ ਕੋਲ ਹੈਗਾ ਵੀ ਨਹੀਂ, ਊਂ ਪਲੇਟ ਲਾ ਦਿਓ ਪੋਲੀ ਜੀ, ਠੀਕ ਹੈ ਜੀ। ਇਹ ਕੀ ਹੈ ਭਲਾ? ਪੈਟਰੋਲ ਜੀ। ਕਾਹਤੋਂ ਲਾ ਰਹੇ ਹਾਂਗੇ? ਫੇਸ ਸਾਫ਼ ਕਰਨ ਲਈ। ਜ਼ਰੂਰੀ, ਗੈਸ ਕੱਟ ਲੀਵਿੰਗ ਨਹੀਂ ਦਿਖਾਉਂਦਾ ਹੈਗਾ, ਇਹਨੂੰ ਫੇਸ 'ਚ ਪੈਟਰੋਲ ਜ਼ਰੂਰ ਫੇਰੋ, ਉਹ ਪਾਣੀ 'ਚ ਭੰਮਤਾ ਹੋਊਗਾ, ਚਲੋ ਹੈੱਡ ਵੀ ਚੱਕ, ਹੈੱਡ ਦਾ ਫੇਸ 'ਤੇ ਵੀ ਮਾੜਾ ਪੈਟਰੋਲ ਲਾ ਕੇ ਸਾਫ਼ ਨਹੀਂ ਕਰਾਉਂਦੇ, ਸਾਫ਼ ਲਿਆਉਣਾ ਜੀ, ਨਹੀਂ ਚੱਕ ਲਿਆਉਣਾ, ਕੈਮਰਾ ਆ ਬਣੀ ਜਿਹੜਾ, ਠੀਕ ਹੈ ਜੀ। ਨਵਾਂ ਲਾਈ ਜਾਂਦਾ ਇੱਕ ਹੈੱਡ ਨੂੰ, ਹੈੱਡ ਦੇ ਬਾਲ ਬੂਲ ਓਕੇ ਨੇ, ਮੈਂ ਚੈੱਕ ਕਰੇ ਨੇ ਸਾਰਾ, ਕੋਈ ਲੀਕ ਲੂਕ ਨਹੀਂ, ਬਿਲਕੁਲ ਸਹੀ ਹੈ, ਚੈੱਕ ਪਤਾ ਕਿਵੇਂ ਹੁੰਦੇ ਨੇ ਬਾਲ, ਇੱਧਰ ਪੈਟਰੋਲ ਪਾ ਕੇ ਦੇਖ ਲਓ, ਇੱਧਰ ਪੈਟਰੋਲ ਪਾ ਕੇ ਦੇਖ ਲਓ, ਇੱਧਰ ਲੀਕ ਨਹੀਂ ਹੋਣਾ ਚਾਹੀਦਾ, ਬਾਕੀ ਇਹ ਸਾਫ਼ ਕਰਕੇ ਆਪਾਂ ਨੇ ਦੁਬਾਰਾ ਫਿਟਿੰਗ ਕੀਤੀ ਹੈ, ਰੋਕਰ ਰੁਕਰ ਸਾਫ਼ ਕਰਕੇ ਲਾਏ ਹੋਏ ਨੇ, ਠੀਕ ਹੈ। ਠੀਕ ਹੈ ਜੀ, ਪੂਰੇ ਡੰਡੀਆਂ 'ਤੇ ਤੇਲ ਜ਼ਰੂਰ ਪਾਉਣਾ ਜਦੋਂ ਉਹ ਟਿੱਕ ਮਾਰਨ ਤੋਂ ਪਹਿਲਾਂ, ਡੰਡੀ ਸੀਜ ਹੋਣ ਤੋਂ ਬਾਅਦ ਵੀ, ਚੱਲ ਹੁਣ ਤਾਂ ਮੈਂ ਹੈੱਡ ਲੱਗਦਾ ਹੀ ਦਿਖਾਊਂਗਾ, ਹੁਣ ਵਾਲੀਆਂ ਵੀਡੀਓ ਦੇ ਚੱਕਰ 'ਚ ਨਾ ਪਾਇਆ ਤੂੰ, ਠੀਕ ਆ। ਇਹ ਵੀਡੀਓ ਪੁੱਤ ਮੈਂ ਤੈਨੂੰ ਤਾਂ ਬਣਾ ਕੇ ਦਿੰਦਾ ਨਾ, ਹਰੇਕ ਮੋਟਰਸਾਈਕਲ ਦੀ ਵੀ ਤੂੰ ਕੰਮ ਸਿੱਖ ਲਈ, ਠੀਕ ਹੈ, ਅਤੇ ਧਿਆਨ ਨਾਲ ਚੱਲ ਵੀਡੀਓ ਬਣਾ ਲਾ, ਤੇਰੇ ਸਮਝ 'ਚ ਆਉਂਦੀ ਰਹੂ ਵੀਡੀਓ ਦੇਖ ਲਿਆ ਕਰੇਗਾ, ਚੱਲ ਤੂੰ ਯੂਟਿਊਬ 'ਤੇ ਪਾਉਣਾ, ਹੋਰ ਵੀ ਕਿਸੇ ਮੇਰੇ ਵੀਰ ਭਾਈ ਦੇ ਕੰਮ ਆ ਜਾਂਦਾ ਆਪਣਾ ਕੰਮ, ਕੰਮ ਤੈਨੂੰ ਪਤਾ ਆਪਾਂ ਜਿਹੋ ਜਿਹਾ ਕਰਦੇ ਹਾਂ ਕੀ ਕਹੇਗਾ, ਕੰਮ ਆਪਾਂ ਸਲੋ ਕਰਦੇ ਹਾਂ ਥੋੜ੍ਹਾ, ਟਿਕੇ ਇਹਨੂੰ ਕਰਦੇ ਹਾਂ ਸਫਾਈ ਨਾਲ, ਕਾਲ ਜੀ ਮੈਥੋਂ ਹੁੰਦੀ ਨਹੀਂ ਕੰਮ ਦੇ ਵਿੱਚ, ਕੰਮ ਕਰੋ ਵਧੀਆ, ਆਪਾਂ ਸਫਾਈਆਂ ਵਿੱਚ ਧਰੀ ਲੈ ਚਾਹੇ ਪਹਿਲਾਂ ਜੇ ਬਾਅਦ 'ਚ ਧਰਦਾ ਜੀ, ਪਹਿਲਾਂ ਹੀ ਲਾਵਾਂ ਨਾ, ਇਹਦੇ ਮਗਲਾਇਆ ਨਵਾਂ ਜੋ ਵੀ ਹੁੰਦਾ ਜੀ, ਪਹਿਲੇ ਪਾਸੇ ਵੀ ਲਾ ਲਓ, ਠੀਕ ਹੈ ਜੀ, ਜੇ ਮਗਲਾ ਲਾ ਇੰਟਰ ਲੱਗ ਗਿਆ ਇਹਨਾਂ ਨੂੰ ਐਂ ਕਰ ਲਓ, ਇਹੀ ਦੇ ਮਗਲਾ ਇੱਧਰ ਆ ਜੀ, ਫਿਰ ਵੀ ਮਾੜਾ ਮਾੜਾ ਲੱਗ ਜਾਂਦਾ, ਸਫਾਈ ਪਤਾ ਇਹ ਵੱਡੀ ਛੋਟੀ ਹੁੰਦੀ ਹੈ ਕਿਹੜੀ ਕਿੱਧਰ ਪੈਂਦੀ ਹੈ ਦੱਸ ਦਿਓ ਜੀ, ਇੱਕ ਸਫਾਈ ਵੱਡੀ ਹੈ ਇੱਕ ਛੋਟੀ ਹੈ, ਤੈਨੂੰ ਇਹਦੇ ਵਿੱਚ ਪੂਰੀ ਨੌਲੇਜ ਦੇ ਦਾ, ਦੇਖਾ ਬਾਡੀ ਟੈਪ ਟੁੱਟ 'ਚ, ਹਾਂ ਜੀ, ਇੱਧਰ ਛੋਟੀ ਸਿਲਾਈ, ਆਹ ਡੂੰਘਾ ਇੱਧਰ ਵੱਡੀ ਸਿਲਾਈ, ਸਿਲਾਈਆਂ ਐਂ ਮਿਣ ਕੇ ਦੇਖ ਕੇ ਧਰ ਲਿਆ, ਵੱਡੀ ਸਿਲਾਈ ਮੂਹਰੇ, ਛੋਟੀ ਸਿਲਾਈ ਇੱਧਰ, ਠੀਕ ਹੈ, ਠੀਕ ਹੈ ਜੀ, ਸਿਲਾਈ ਮੈਂ ਬਾਅਦ 'ਚ ਹੀ ਪਾਊਂਗਾ, ਅਤੇ ਰੁੱਕ ਰੁੱਕ ਆਹ ਹੈੱਡ ਭਰ, ਹੈੱਡ ਲਿਆਉਣਾ ਮੈਂ ਚੱਕ ਕੇ, ਹੈੱਡ ਦੀਆਂ ਡੰਡੀਆਂ ਨੂੰ ਤੇਲ ਦੇ ਦਾ,
ਦੋ ਕਬੂੰਦਾਂ ਇੱਧਰ ਬਾਗ ਦੇ ਵਿੱਚ ਵੀ ਸਿੱਖ ਲਏ ਸ਼ੀਟ ਵੀ ਜਾ ਬਾਹਲਾ ਨਾ ਪਾਓਗੇ ਬਸ ਦੋ ਕਬੂੰਦਾਂ ਠੀਕ ਹੈ ਠੀਕ ਹੈ ਜੀ ਰੁੱਖਾਂ 'ਚ ਵੀ ਮਾੜਾ ਸਾਈਡਾਂ ਦਾ ਇਹਦਾ ਨਾਲ ਜਾਂ ਤੇਲ ਆ ਗਿਆ ਆਪਣਾ ਇਹਦਾ ਸਟਾਰਟ ਕਰਨ ਤੋਂ ਪਹਿਲਾਂ ਤੇਰਾ ਤੇਲ ਆ ਜੂਗਾ ਕਾਟਰਾਂ ਦੇ ਨੀਚੇ ਪਰ ਨਹੀਂ ਕਾਟਰ ਬੋਲਣ ਲੱਗ ਜਾਂਦੇ ਕਾਟਰਾਂ ਹੁੰਦੀਆਂ ਨੇ ਕਾਟਰਾਂ ਦੀ ਤੇਲ ਪਾਉਣਾ ਜ਼ਰੂਰੀ ਜੇ ਕਾਟਰ ਮਾੜ ਮੁੱਟੀ ਹੋਵੇ ਨਾ ਤੇਲ ਨਾਲ ਆਪਦੇ ਜਗਾ ਆਵਾ ਖਾਵਾਂ ਅਭਿਆਸ ਬਣਾ ਲਉਂਗੇ ਇਹ ਜੇ ਇਹਦੇ ਵਿੱਚ ਵਾਸ਼ਲ ਪਾਉਣੀ ਪਵੇ ਪਤਾ ਇੱਕ ਗੈਸ ਕੱਟ ਦੇ ਵਿੱਚ ਇੱਕ ਐਡੀ ਕਿ ਨਾ ਆਪਣਾ ਹੈੱਡ ਦੇ ਵਿੱਚ ਵਾਸ਼ਲ ਪਾਈ ਦਿੰਦੀ ਹੈ ਇਸ ਲੋਕ ਐਂ ਪੇਚ ਬਸ ਪਾ ਕੇ ਅਤੇ ਐਂ ਠੀਕ ਹੈ ਇਹ ਜਿਵੇਂ ਮੈਂ ਵਾਸਲ ਸੱਟ ਰਿਹਾ ਇਸ ਲੋਕ ਇਹ ਵਾਸਲ ਪਾਉਣ ਦਾ ਉਦੋਂ ਫਾਇਦਾ ਹੈ ਜੇ ਤੇਰੀ ਆਹ ਜਿਹੜੀ ਇਹਦੀ ਕਾਲਰ ਹੈ ਤੇਰੀ ਹੈੱਡ ਦੇ ਜਮ੍ਹਾਂ ਨੀਚੇ ਇੱਥੇ ਐਂ ਟੱਚ ਕਰਦੀ ਜੇ ਇਹ ਤੋਂ ਮਾੜੀ ਜਿਹੀ ਉੱਚੀ ਹੈ ਫਿਰ ਨਹੀਂ ਵਾਸਲ ਪੈਂਦੀ ਥੱਲੋਂ ਪਲੇਨ ਹੁੰਦਾ ਜੇ ਤੇਰਾ ਇਹਦੇ ਨਾਲ ਟੱਕਰ ਲੱਗ ਗਈ ਥੱਲੇ ਫਿਰ ਜੰਪ ਲੈਂਦਾ ਕਿਉਂ ਫਿਰ ਇਹਨੇ ਕਸਾਊ ਨਹੀਂ ਪਾਉਣਾ ਇੱਥੇ ਹੈ ਪਹਿਲਾਂ ਆਪਾਂ ਚਾਰੇ ਨਟ ਲਾ ਕੇ ਦੇਖਦੇ ਹਾਂ ਜੇ ਕੋਈ ਨਟ ਤੇਰਾ ਹੈੱਡ ਦੇ ਥੱਲੇ ਜਾ ਕੇ ਟੱਕਰ ਲਾ ਗਿਆ ਫਿਰ ਮੈਂ ਤੁਹਾਨੂੰ ਦੱਸੂਗਾ ਵੀ ਵਾਸਲ ਪਊਗੀ ਅਤੇ ਇਹਦੇ ਕਲੱਚ ਰਾੜ ਨਾਲ ਮੈਂ ਨਾ ਵਾਸਲ ਸਿੱਟੀ ਨਹੀਂ ਇੱਥੇ ਪੇਜਗਾ ਪਾਣੀ ਦੇਖ ਲਓ ਕੀ ਪਾਣਾ ਦੇ 13 ਨੰਬਰ ਚਾਰੇ ਪਹਿਲਾਂ ਇੱਕੋ ਜਿਹੇ ਕਰ ਲਓ ਇਹ 12 ਨੰਬਰ ਹੈ ਇਹਨੂੰ 13 ਜਿਵੇਂ ਹੈੱਡ ਦੇ ਨਟ ਦਾ ਪੋਲਰ ਹੈ ਇਹ ਪੋਲਰਾ ਨਟ ਆਹ ਪੋਲਰਾ ਨਟ ਉਹ ਪੋਲਰਾ ਨਟ ਹੈ ਠੀਕ ਹੈ ਅਤੇ ਆਹ ਪੋਲਰਾ ਨਟ ਤੇਰਾ ਥੱਲੇ ਜਾ ਲੱਗਿਆ ਨਾਲ ਇਹਦੇ ਵਿੱਚ ਵਾਸ਼ਲ ਹੋਊਗੀ ਠੀਕ ਹੈ ਇਹਨਾਂ 'ਚ ਤਿੰਨਾਂ 'ਚ ਨਹੀਂ ਪੈਂਦੀ ਇਹ ਹੈੱਡ ਦੇ ਉੱਪਰ ਨੇ ਕਿਉਂਕਿ ਆ ਦੇਖ ਮੈਂ ਟਾਈਟ ਕਰਤੇ ਇਹ ਠੀਕ ਹੈ ਉਹ ਵੀ ਟਾਈਟ ਹੈ ਇਹ ਵੀ ਨਾਲ ਲੱਗ ਗਿਆ ਅਤੇ ਆਹ ਵੀ ਨਾਲ ਲੱਗ ਗਿਆ ਇਹ ਤਿੰਨੇ ਵੀ ਕੱਸ ਕੇ ਥੱਲੇ ਸਲੀਵ ਨਾਲ ਟੱਕਰ ਪਾ ਲਈ ਇਹਨਾਂ ਨੇ ਆ ਦੇਖ ਥੱਲੇ ਗੈਪ ਹੈਗਾ ਨਾ ਇੱਥੇ ਗੈਪ ਪੇਜ ਕਰਦਾ ਇਹ 'ਚ ਗੈਪ ਨਹੀਂ ਹੈਗਾ ਇਹ ਖੋਲ੍ਹ ਕੇ ਇਹਦੇ ਵਿੱਚ ਵਾਸਲ ਪਊਗੀ ਨਹੀਂ ਇਹ ਸਟੱਡ ਜੰਪ ਦੇਊਗਾ ਇਹ ਗੈਸ ਤੱਕ ਲੀਕ ਕਰ ਇਹਨੂੰ ਖੋਲ੍ਹ ਕੇ ਆਪਾਂ ਵਾਸ਼ ਲਗਾਉਂਦੇ ਹਾਂ ਠੀਕ ਹੈ ਜੀ ਇਹ ਥਿਊਰੀ ਹੁੰਦੀ ਹੈ ਇਹਦੀ ਠੀਕ ਹੈ ਇਹ ਨਾਟ ਦੇ ਵਿੱਚ ਆਹ ਵਾਸ਼ਲ ਪਊਗੀ ਇੰਨੇ ਵੀ ਸਾਈਡ ਦੀ ਆ ਗਈ ਠੀਕ ਹੈ ਇੰਨਾ ਮਤਲਬ ਕਿ ਟੋਪੀ ਇਹਦੀ ਉੱਚੀ ਹੋਊਗੀ ਪਊਗੀ ਕਿਵੇਂ ਐਂ ਲੈ ਲੈਣਾ ਤਾਂ ਇਹ ਐਂ ਲੈ ਕੇ ਵਾਸਲ ਧਰ ਲਈ ਇਹਦੇ ਵਿੱਚ ਨਾ ਸਟੱਡ ਦੇ ਧਰਦਾ ਮੇਰਾ ਸਟੱਡ ਦੇ ਧਰਦੇ ਤਾਂ ਵਾਸਲ ਛੱਡ ਇਹ ਵਿੱਚ ਪੂਰੇ ਪੂਰੇ ਸਾਈਜ਼ ਦੀ ਹੁਣ ਆਹ ਪੋਲਰਾਂ ਨਟ ਲਾ ਦੇ ਇਹ ਤੇਰਾ ਉੱਪਰ ਹੀ ਦਊਗਾ ਟੱਕਰ ਨਹੀਂ ਦਊਗਾ ਉਹਦੇ ਨਾਲ ਹੈੱਡ ਦੇ ਨਾਲ ਜਾ ਕੇ ਟੱਕਰ ਨਹੀਂ ਲੱਗੂਗੀ ਠੀਕ ਹੈ ਜੀ ਚੱਲਦਾ ਹੀ ਰੱਖੀ ਹੁਣ ਤੇਰਾ ਆਪਦਾ ਕੈਮਰਾ ਜਾਂ ਤੁਹਾਨੂੰ ਦੱਸ ਹੀ ਦੇਖ ਇੱਧਰ ਨੇੜੇ ਕਰ ਪਏਗਾ ਨਾ ਕਿੰਨਾ ਗੈਪ ਹਾਂ ਜੀ ਹੁਣ ਇਹ ਸਹੀ ਕੰਮ ਕਰਨਗੇ ਇਹ ਚਾਰੇ ਨਟ ਆਹ ਦੋ ਨਟ ਆਪਾਂ ਨੇ ਲਾਈ ਦੇਣੇ ਨੇਗੇ ਠੀਕ ਹੈ ਛੇ ਨਟ ਇਹ ਚਾਰੇ ਨਟਾਂ ਦਾ ਮਤਲਬ ਇਹ ਹੁੰਦਾ ਵਾਸ਼ਲ ਪਾਉਣ ਦਾ ਵਾਸਲ ਉਹੀ ਨਹੀਂ ਹੈਗੀ ਵੀ ਬਿਨਾਂ ਵਜ੍ਹਾ ਤੂੰ ਵਾਸਲਾਂ ਪਾਈ ਜਾਓ ਠੀਕ ਹੈ ਜੀ ਬਾਕੀ ਗਾਹ ਲਾਉਣਾ ਸੀਨ ਨਵੀਂ ਲੱਗ ਗਈ ਨਾਮਦਾ ਪੈ ਗਿਆ ਥੱਲੇ ਵਾਲਾ ਜੈਨ ਲਾ ਕੇ ਦੇਖਾ ਪੱਤੀਆਂ ਲਾ ਤੀਆਂ ਠੀਕ ਹੈ ਪੱਤੀਆਂ ਸੀਲ ਬਾਹਰੇ ਲਿਖਣ ਤੋਂ ਹੁੰਦੀਆਂ ਨੇਗੀਆਂ ਤਿੰਨੇ ਨਟ ਲੱਗ ਗਏ ਕਾਹ ਧਿਆਨ ਰੱਖਣਾ ਹੈ ਆ ਉਹਨੂੰ ਫੇਸ ਤਾਂ ਆਪਾਂ ਉੱਚਾ ਨਹੀਂ ਜਾਣ ਦੇਣਾ ਇਹਦੇ ਬਿਲਕੁਲ ਬਰਾਬਰ ਰੱਖਣਾ ਠੀਕ ਹੈ ਹੁਣ ਆਪਾਂ ਨੇ ਪਾ ਲੈਣੀ ਹੈ ਬੈਲ ਕੀ ਨਾਂ ਉਹਦਾ ਬੈਲ ਕਲੱਚ ਬੈਲ ਹੈ ਗਈ ਲੱਗੂਗਾ ਨਟ 21 ਨੰਬਰ ਸਪਰਿੰਗ ਵਾਸਲ ਪਾ ਕੇ 21 ਨੰਬਰ ਗੋਟੀ ਰਾੜ ਦੇ ਦੇ ਦਿੰਦਾ ਜੀ
Thank you.
ਮੋਬਾਈਲਾਂ ਲਿਆ ਜਾ ਕੇ ਲਿਆਉਣਾ ਪਾਸਾ ਬਾਹਰ ਰੱਖਣਾ ਹੁੰਦਾ ਤਾਂ ਚੰਗਾ ਤੁਸੀਂ ਐਂ ਲਾ ਦੇ ਐਂ ਲਾ ਲਾ ਐਂ ਲਾ ਬਲੇਡ ਦੇ ਮੋਬਾਈਲਾਂ ਦੇ ਵਿੱਚ ਫੇਰਾਂਗੇ ਨਾਲ ਲੱਗਣ ਉਹ ਡੱਬੇ 'ਚ ਪਿਆਉਣਾ ਜੇ ਬੈਂਟਰੀ 'ਚ ਆ ਗਿਆ ਆ ਗਿਆ ਚਲੋ ਬਸ ਚੌਥੇ ਜਾਏ ਆਪਾਂ ਨੇ ਉਹ ਦਿਨ ਲਿਆਉਣੇ ਪੂਰੀ ਗੇਅਰ ਪਈ ਆ ਉਹ ਦਿਨ ਉਹ ਠੀਕ ਹੈ ਪਹਿਲਾ ਦੂਜਾ ਤੀਜਾ ਚੌਥਾ ਠੀਕ ਹੈ ਇਹਨੂੰ ਫੇਰ ਆਪਾਂ ਲੈ ਲਿਆਵਾਂਗੇ ਠੀਕ ਹੈ ਛਾਪਾ ਲੱਗਦਾ ਹੋ ਗਿਆ ਠੀਕ ਹੈ ਜੀ ਓਕੇ ਨੇ ਸਾਰੇ ਗੇਅਰ ਅਤੇ ਕਲੱਚ ਵਾਲੀ ਤਾਰਾਂ ਪਾ ਕੇ ਠੀਕ ਹੈ ਨਮਦਾ ਪਾ ਲਿਆ ਦੂਜੇ ਮਾੜਾ ਤੇਲ ਲਾ ਲਿਆ ਠੀਕ ਹੈ ਆਪਾਂ ਰਾਡ 'ਤੇ ਲੱਗਿਆ ਹੋਇਆ ਚੱਕਾਂ ਆਪਾਂ ਨੇ ਟਾਪਾ ਲਾ ਦੇਣਾ ਦੁਆ ਔਰ ਕਲੱਚ ਦੀ ਕਰ ਦਾਂਗੇ ਸੈਟਿੰਗ ਚੱਕ ਗੇਅਰ ਲੀਵਰ ਲੂਵਰ ਲਿਬੜਿਆ ਕੰਮ ਅਤੇ ਬਾਸ਼ਟ ਅੰਦਰ ਪਏਗੀ ਇਹਦੇ ਬਾਅਦ ਆਹ ਪਊ ਐਸ ਲੋਟ ਠੀਕ ਹੈ ਇਹਦੇ ਉੱਤੇ ਆਹ ਬਾਸ਼ ਲਾਓ ਅਤੇ ਆਪਣਾ ਪੌਲੀ 'ਤੇ ਸਪਰਿੰਗ ਆਹ ਨਾ ਹਟਾ ਗਏ ਵੱਡੇ ਮੂਹੇ ਪੈਣਗੇ ਅਤੇ ਆਹ ਪਊਗਾ ਸਪਰਿੰਗ ਰਹਿ ਗਿਆ ਲਾਵਾਂ ਸਪਰਿੰਗ ਛੋਟੇ ਦੋ ਹੋ ਗਏ ਉਹਨਾਂ ਨੇ ਹੋਏ ਆਊਗਾ
ठीक है पेट गा दे बस हूँ कि करंट भी ओके ठीक है पलाके नवा ही दे वो पै नवा दन्ना जी पेट्रोल पा लीए दसा कार बैठा भर लीए कारवेटर अपना ढोस मार के फिट हो गया मैं लिया के ना पलाके चक के लिया जी ठीक है जी ठीक है जी ਲਾਂਸਰ ਲਵੇ ਜਾ ਕੇ ਸੁਣਾ
ਓਕੇ ਹੈ ਬਸ।